For all updated news, please subscribe Ava News and ring the bell. नमस्कार दर्शकों, मैं किरण वशिष्ठ तुहाड़ा स्वागत करता खबर बाद दोपहर दे विच। जेकर तुसीं साडे चैनल हुण तक सबसक्राइब नहीं किया तो सबसक्राइब करो, खुद भी सबसक्राइब करो ते दोस्तों तो भी सबसक्राइब कराओ ताकि साडे चैनल की हरेक खबर हरेक प्रोग्राम तुहाडे तक पहुँच सके। दर्शकों, बठिंडा दे विच एक डांसर का कहर रात समय वेखण नूं मिलिया ते इस डांसर ने पुलिस वालों नूं गाली गलोच के नाल नाल उहनां दी वर्दी तक फाड़न की कोशिश की। यह डांसर नशे विच धुत की है, पूरी खबर तुसीं भी वेखो। ਪੈਸਾ ਫੋਟੋ ਕਾਹਦੀ ਖਿੱਚ ਰਹੀ ਹੈ? ਚਾਬੀ ਦੇ, ਚਾਬੀ ਦੇ ਬਿਦਾ ਜੀ ਗੱਡੀ ਦੀ। ਹੋਰ ਕਹਣਾ ਕੀ ਹੈ ਇਹ ਵਿੱਚ ਰਸਤ ਨੂੰ? ਇੱਕ ਮਿੰਟ ਦੇ ਗੱਡੀ ਚਾਬੀ ਦੇ ਲੱਸੇ ਹੋ ਗਈ ਹੈ ਇੱਥੇ। ਕਲਾਸੀ ਨੇ ਗੱਡੀ ਚਾਬੀ ਦੇ ਡਿਊਟੀ ਅਫਸਰ ਲਿਆਉਂਦਾ ਕੋਲ ਚਲੇ ਤੇ ਇੱਥੇ ਦੇਖਣਾ ਹੈ ਕੀ ਜੀ ਇਹ ਵਿੱਚ ਤੇਰੀ ਗੱਡੀ ਹੈ ਨਾ? ਹੈ ਤੇਰੀ ਮੈਂ ਗੱਡੀ ਨਹੀਂ ਲਾਉਂਦਾ ਸੀ। ਗੱਡੀ ਤੂੰ ਚਲਾ ਰਿਹਾ ਸੀ ਤੈਨੂੰ? ਨਾ ਨਾ, ਮੈਂ ਚਲਾਉਂਦਾ ਸੀ ਗੱਡੀ। ਸ਼ਿਵ ਸੈਨਾ ਦੀ ਪ੍ਰਧਾਨ ਆ ਮੈਂ, ਮਾਰ ਕੇ ਬਣਾ ਚੰਗੀ ਤਰ੍ਹਾਂ। ਸ਼ਿਵ ਸੈਨਾ ਦੀ ਪ੍ਰਧਾਨ ਆ ਮੈਂ, ਕਿਹਨੂੰ ਮਾਰ ਕੇ ਬਣਾ ਚੰਗੀ ਤਰ੍ਹਾਂ? ਸ਼ਿਵ ਸੈਨਾ ਦੀ ਪ੍ਰਧਾਨ ਆ ਮੈਂ, ਕਿਹਨੂੰ ਜਾਣਦਾ? ਦੱਸ ਇਸ ਸਾਈ ਨੂੰ ਕਿਹਨੂੰ ਮਿਲਾ ਦੂੰ? ਮਿਲਾ ਦੂੰ ਤੇਰੀ ਨਾ। ਫੂਡ ਸਪਲਾਈ 'ਚ ਮੁਲਾਜ਼ਮ ਸੀਗਾ ਇਹ, ਆਪਣੇ ਤਰਮੰਡੀ ਸਾਈਡ ਤੋਂ ਆ ਰਹੇ ਸੀ ਆਪਣੀ ਕਾਰ 'ਤੇ। ਰਸਤੇ ਦੇ ਵਿੱਚ ਕੋਟ ਸ਼ਮੀਰ ਕੋਲ ਇਹਨਾਂ ਨੇ ਮਤਲਬ ਇੱਕ ਚਹਿਲ ਨਾਮ ਦੀ ਸੀਗੀ, ਪ੍ਰੀਤ ਚਹਿਲ, ਇੱਕ ਇਹਦੇ ਨਾਲ ਬਲਤੇਜ ਸਿੰਘ ਸੀਗਾ। ਇਹ ਸ਼ਰਾਬੀ ਹਾਲਤ ਸੀ, ਦੋ ਤਿੰਨ ਮਤਲਬ ਹੋਰ ਸੀ ਲੜਕੇ ਨਾਲ। ਇਹ ਸ਼ਰਾਬੀ ਹਾਲਤ ਸੀ, ਇਹਨਾਂ ਨੇ ਉਹਨੂੰ ਕੱਟ ਮਾਰਿਆ ਅਤੇ ਮਤਲਬ ਐਕਸੀਡੈਂਟ ਦੀ ਕੋਸ਼ਿਸ਼ ਕੀਤੀ। ਬੜੇ ਤੇਜ਼ ਰਫ਼ਤਾਰ 'ਤੇ ਲਾਪਰਵਾਹੀ ਸੀ। ਉਹਨਾਂ ਨੇ ਆ ਕੇ ਸਾਡੇ ਇੱਥੇ ਚੌਂਕ 'ਚ ਡੀ ਸੀ ਆਰ ਵਾਲਿਆਂ ਨੂੰ ਦੱਸਤਾ ਅਤੇ ਕੰਟਰੋਲ ਰੂਮ 'ਤੇ ਇਤਲਾਹ ਦਿੱਤੀ। ਇਹਨਾਂ ਨੇ ਉਹ ਗੱਡੀ ਨੂੰ ਜੋ ਰੋਕਿਆ ਅਤੇ ਉਹ ਉੱਤਰ ਕੇ ਦੋਨੇ ਜਾਣੇ ਉਹਨਾਂ ਦੇ ਗਲ ਪੈ ਗਏ। ਸਾਡੇ ਮੁਲਾਜ਼ਮ ਦੀ ਵਰਦੀ ਪਾੜਤੀ ਅਤੇ ਇਹਨਾਂ ਨੇ ਉੱਥੇ ਬੜਾ ਜ਼ਬਰਦਸਤ ਹੰਗਾਮਾ ਕੀਤਾ। ਇਹ ਪ੍ਰੀਤ ਚਹਿਲ ਨੇ ਅਤੇ ਬਲਤੇਜ ਸਿੰਘ ਨੇ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਗਈ। ਕੰਟਰੋਲ ਨੇ ਜਦੋਂ ਇਤਲਾਹ ਮਿਲੀ ਅਤੇ ਉੱਥੇ ਜ਼ਿਆਦਾ ਇਕੱਠ ਹੋ ਗਿਆ ਅਤੇ ਸਰ ਮਤਲਬ ਦੋਨਾਂ ਪਾਰਟੀਆਂ ਨੂੰ ਇੱਥੇ ਲਿਆਂਦਾ। ਜੋ ਕਲੀਅਰ ਹੋਇਆ ਵੀ ਇਹਨਾਂ ਨੇ ਹੰਗਾਮਾ ਕੀਤਾ, ਉਹ ਦਾਰੂ ਪੀਤੀ ਹੋਈ ਸੀ ਉਹਨਾਂ ਦੀ ਅਤੇ ਆਪਣੇ ਇੱਥੇ ਵੀ ਉਹਨਾਂ ਨੇ ਮਤਲਬ ਸ਼ੋਰ ਸ਼ਰਾਬਾ ਕਰਦੇ ਰਹੇ। ਉਹਨਾਂ ਦੇ ਖਿਲਾਫ਼ ਮੰਦਈ ਦੇ ਬਿਆਨ 'ਤੇ ਮੁਕੱਦਮਾ ਦਰਜ ਕਰਤਾ, ਰਾਤੀ ਅਰੈਸਟ ਕਰ ਲਿਆ। ਇਹ ਡਾਂਸਰਾਂ ਦਾ ਕੰਮ ਕਰਦੇ ਹੈ, ਆਪਣੇ ਸਰੂਗੜ੍ਹ ਏਰੀਏ 'ਚ ਪ੍ਰੋਗਰਾਮ ਲਾ ਕੇ ਸੀ, ਸ਼ਰਾਬ ਪੀਤੀ ਹੋਈ ਸੀ। ਇੱਕ ਪੁੱਛੋ ਕਲਾਂ, ਇੱਕ ਦਾ ਪਿਛਲਾ ਪਿੰਡ ਹੈ ਕਾਲਿਆਂ ਵਾਲੀ, ਸਿੰਘੋ ਮੈਰਿਡ ਸੀ, ਉੱਥੋਂ ਵੀ ਇਹਦਾ ਤਲਾਕ ਹੋਇਆ। ਉਦੋਂ ਬਾਅਦ ਸੋਨੂ ਉਹਨਾਂ ਦੇ ਲੜਕੇ ਨਾਲ ਇਹਦਾ ਮੈਰਿਡ ਸੀ, ਉੱਥੋਂ ਵੀ ਮਤਲਬ ਇਹਦਾ ਤਲਾਕ ਹੋਇਆ ਗਾ ਅਤੇ ਡਾਂਸਰ ਦਾ ਕੰਮ ਕਰਦੇ 10 ਸਾਲ ਤੋਂ। ਇਹ ਆਪਣੇ ਆਪ ਨੂੰ ਬਲਰਾਜਨਗਰ 'ਚ ਦੱਸਦੀ ਹੈ ਪਰ 10 ਸਾਲਾਂ ਤੋਂ ਵੱਖ ਵੱਖ ਥਾਵਾਂ 'ਤੇ ਕਿਰਾਏ 'ਤੇ ਰਹਿ ਰਹੀ ਸੀ। ਸੋ ਦਰਸ਼ਕੋ, ਤਲਵੰਡੀ ਸਾਬਾ ਤੋਂ ਬਠਿੰਡਾ ਵੱਲ ਜਾਂਦੇ ਹੋਏ ਰੋਡ ਦੇ ਉੱਪਰ ਇਸ ਫੂਡ ਸਪਲਾਈ ਦੇ ਅਧਿਕਾਰੀ ਜਾ ਰਹੇ ਸਨ, ਜਿਨ੍ਹਾਂ ਦੀ ਗੱਡੀ ਦੇ ਵਿੱਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਇਹਨਾਂ ਵਿੱਚ ਤੋਂ ਮੈਮ ਹੋ ਗਈ ਅਤੇ ਇਹਨਾਂ ਅਧਿਕਾਰੀਆਂ ਨੇ 100 ਨੰਬਰ 'ਤੇ ਫੋਨ ਕਰਕੇ ਪੁਲਿਸ ਨੂੰ ਜਦੋਂ ਮਿਲਾਇਆ ਤਾਂ ਪੁਲਿਸ ਵਾਲੇ ਇਸ ਡਾਂਸਰ ਨੂੰ ਅਤੇ ਇਸਦੇ ਡਰਾਈਵਰ ਨੂੰ ਪਕੜ ਕੇ ਥਾਣੇ ਵੱਲ ਲੈ ਗਏ ਅਤੇ ਉੱਥੇ ਜਾ ਕੇ ਇਹਨਾਂ ਨੇ ਖੂਬ ਹੰਗਾਮਾ ਕੀਤਾ ਅਤੇ ਪੁਲਿਸ ਵਾਲਿਆਂ ਨੂੰ ਗਾਲੀਆਂ ਤਾਂ ਕੱਢੀਆਂ ਹੀ ਕੱਢੀਆਂ, ਨਾਲ ਹੀ ਇਹਨਾਂ ਦੀ ਵਰਦੀ ਵੀ ਫਾੜ ਦਿੱਤੀ ਅਤੇ ਉਸ ਤੋਂ ਬਾਅਦ ਹੁਣ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਪਕੜ ਕੇ ਇਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ। ਸੋ ਦੋਸਤੋ, ਸ਼ਰਾਬ ਸਿਰ ਦੇ ਉੱਪਰ ਇਸ ਤਰ੍ਹਾਂ ਚੜ੍ਹ ਕੇ ਬੋਲ ਰਹੀ ਸੀਗੀ ਕਿ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਸਾਫ਼ ਤੌਰ ਦੇ ਉੱਪਰ ਇਹ ਨਸ਼ੇ ਦੇ ਵਿੱਚ ਧੁੱਤ ਸਨ ਅਤੇ ਇਹਨਾਂ ਨਾਲ ਇਹ ਵੀ ਕਹਿਣਾ ਸੀਗਾ ਕਿ ਇਹ ਸ਼ਿਵ ਸੈਨਾ ਦੇ ਪ੍ਰਧਾਨ ਨੇ। ਸੋ ਅਗਰ ਕਿਸੇ ਵੀ ਸੰਸਥਾ ਦੇ ਜਾਂ ਕਿਸੇ ਵੀ ਤਰ੍ਹਾਂ ਕਿਸੇ ਵੀ ਗਰੁੱਪ ਦੇ ਪ੍ਰਧਾਨਗੀ ਤੁਸੀਂ ਕਰਦੇ ਹੋ ਤਾਂ ਉਸਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਦੇ ਨਾਲ ਗਾਲੀ ਗਲੋਚ ਕਰੋ। ਸੋ ਦਰਸ਼ਕੋ, ਅਗਰ ਤੁਹਾਡੇ ਕੋਲ ਵੀ ਕੋਈ ਇਹੋ ਜਿਹੀ ਖਬਰ ਹੈ ਜੋ ਤੁਸੀਂ ਸਾਡੇ ਚੈਨਲ 'ਤੇ ਵਿਖਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ
संपर्क कर सकते हो 6280-3837-3 के उपर ते तुसी सानू ईमेल कर सकते हो खबर बाद दोपहर @gmail.com ते इसे तरह वेखदे रहो एवन पंजाबी एवन न्यूज हर सच तुहाडे तक। एवन पंजाबी दा सारे दर्शकां नू देश विदेश दीआं संगतां नू तोहफा। एवन पंजाबी उत्ते कोई भी धार्मिक समागम या पेंडू खेडां लाइव करवा सकदे हो सिर्फ 15,000 रुपए विच। जी हाँ, सिर्फ 15,000 रुपए विच तुहानू मल्टी सेटअप दे नाल मिक्सर दे नाल मिलेगा वर्ल्ड वाइड लाइव ऑन एवन पंजाबी टीवी। ता फिर इंतजार किस चीज दा है? जेकर तुसी भी करवाना चाहते हो कोई भी धार्मिक समागम या रवायती खेडां दा सीधा प्रसारण एवन पंजाबी ते, तां संपर्क कर सकते हो इन्हां नंबरां ते